ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ ਚੈਨਲ 'ਤੇ। ਆਸ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਬਲੈਕ ਪਸ਼ਮੀਨੇ ਦਾ ਸੂਟ ਲਿਆ ਅਤੇ ਉਸ ਉੱਪਰ ਆਪਾਂ ਪੰਜਾਬ ਦਾ ਮੈਪ ਬਣਾ ਕੇ ਸੂਟ ਦੇ ਉੱਪਰ ਵਰਕ ਕਰ ਰਹੇ ਹਾਂ। ਇਸ ਦੇ ਵਾਸਤੇ ਆਪਾਂ ਨੇ ਡਰਾਅ ਕਰ ਰੱਖਿਆ ਡਿਜ਼ਾਈਨ, ਅਤੇ ਆਪਾਂ ਬੈਕ ਸਟਿਚ ਨਾਲ ਮੋਰ ਕੰਪਨੀ ਦੀਆਂ ਐਂਕਰ ਵਾਲੀਆਂ ਰੀਲਾਂ ਨੂੰ 4 ਲੜ ਦਾ ਧਾਗਾ ਬਣਾ ਕੇ ਸੂਈ 'ਚ ਪਾ ਕੇ ਆਪਾਂ ਮੈਪ ਦੀ ਆਊਟਲਾਈਨਿੰਗ ਕਰ ਲਾਂਗੇ। ਇਹ ਡਿਜ਼ਾਈਨ ਆਪਾਂ 5 ਕਲਰਾਂ ਨਾਲ ਤਿਆਰ ਕਰਾਂਗੇ। ਇੱਕ ਕਲਰ ਆਪਾਂ ਬੇਬੀ ਪਿੰਕ ਲੈ ਲਵਾਂਗੇ, ਇੱਕ ਆਪਾਂ ਪੈਰਟ ਗ੍ਰੀਨ, ਇੱਕ ਕਲਰ ਆਪਾਂ ਯੈਲੋ ਲਵਾਂਗੇ, ਇੱਕ ਆਪਾਂ ਸਕਿਨ ਕਲਰ ਅਤੇ ਇੱਕ ਲਾਈਟ ਬਰਾਊਨ ਕਲਰ। ਫਿਰ ਆਪਾਂ ਪੰਜਾਬ ਜੋ ਅੱਖਰਾਂ ਦੇ ਵਿੱਚ ਲਿਖਿਆ ਉਹਨੂੰ ਵੀ ਇੱਕ ਕ੍ਰੀਏਟਿਵ ਤਰੀਕੇ ਨਾਲ ਨੀਡਲ ਵਰਕ ਕਰਾਂਗੇ। ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ, ਤੁਹਾਨੂੰ ਵੀ ਆਪਣਾ ਸੂਟ ਰੈਡੀ ਕਰਨ ਦਾ ਇੱਕ ਵਧੀਆ ਆਈਡੀਆ ਮਿਲੂਗਾ। ਜੇ ਤੁਸੀਂ ਚੈਨਲ 'ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਪ੍ਰੈਸ ਕਰ ਲਿਓ ਤਾਂ ਕਿ ਸਾਡੀ ਆਉਣ ਵਾਲੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੇ। ਆਪਾਂ ਅੱਗੇ ਤੋਂ ਵੀ ਇੱਦਾਂ ਸੋਹਣੇ ਸੋਹਣੇ ਡਿਜ਼ਾਈਨ ਲੈ ਕੇ ਆਉਂਦੇ ਰਹਾਂਗੇ। ਗੂੜ੍ਹੇ ਰੰਗਾਂ ਉੱਪਰ ਟਰੇਸਿੰਗ ਕਿਵੇਂ ਕਰਨੀ ਆ, ਜਿਵੇਂ ਕਾਲਾ, ਗੂੜ੍ਹਾ ਨੀਲਾ, ਕੁਛ ਇਹੋ ਜਿਹੇ ਕਲਰ ਹੁੰਦੇ ਆ ਗੂੜ੍ਹੇ ਜਿਨ੍ਹਾਂ ਦੇ ਉੱਤੇ ਨੀਲ ਨਾਲ ਆਪਾਂ ਟਰੇਸਿੰਗ ਨਹੀਂ ਕਰ ਸਕਦੇ। ਜੇ ਤੁਸੀਂ ਇਸ ਬਾਰੇ ਜਾਣਨਾ ਚਾਹੁੰਦੇ ਹੋ ਤਾਂ ਕਮੈਂਟ ਬਾਕਸ ਵਿੱਚ ਪੁੱਛ ਸਕਦੇ ਹੋ। ਆਪਾਂ ਡਿਟੇਲ ਦੇ ਵਿੱਚ ਵੀਡੀਓ ਬਣਾਵਾਂਗੇ। ਗੂੜ੍ਹੇ ਰੰਗ ਦੇ ਉੱਤੇ ਛਪਾਈ ਕਰਨ ਵਾਸਤੇ ਅਲੱਗ-ਅਲੱਗ ਮੈਥਡ ਨੇ, ਅਤੇ ਆਪਾਂ ਤੁਹਾਨੂੰ ਡਿਟੇਲ ਵਿੱਚ ਵੀਡੀਓ ਬਣਾ ਕੇ ਦੱਸ ਸਕਦੇ ਹਾਂ।